नमस्कार, आप देख रहे हैं फास्ट न्यूज इंडिया। हमारे साथ जुड़े रहने के लिए हमारे यूट्यूब चैनल को सब्सक्राइब करें और फेसबुक पेज को। ਮੇਰਾ ਨਾਂ ਹਰਦੀਪ ਸਿੰਘ ਹੈ, ਆਪਣੀ ਸ਼ਿਵ ਜੂਲਰ ਦੇ ਨਾਂ 'ਤੇ ਦੁਕਾਨ ਹੈ। ਅਤੇ ਕੱਲ੍ਹ ਤੁਹਾਨੂੰ ਫੋਨ ਆਇਆ ਸੀ 1:30 ਵਜੇ ਨਾਲ, ਅਤੇ ਮੁੜ ਕੇ ਅਸੀਂ ਇੱਥੇ ਦਰਖਾਸਤ ਲਗਾ ਦਿੱਤੀ ਹੈ, ਅਤੇ ਮੁੜ ਕੇ ਮੁਨਸ਼ੀ ਸਾਹਿਬ ਦੇ ਸਾਹਮਣੇ ਵੀ ਫਿਰ ਫੋਨ ਆਇਆ ਉਹਨਾਂ ਦਾ, ਅਤੇ ਇਹਨਾਂ ਨੇ ਰਿਕਾਰਡਿੰਗ ਕੀਤੀ ਹੈ। ਅਤੇ ਫਿਰ ਸਵੇਰੇ ਆਣ ਕੇ ਜਦੋਂ 9:30 ਦੁਕਾਨ ਖੋਲ੍ਹਣ ਲੱਗੇ, ਅਤੇ ਗੋਲੀਆਂ ਦੇ ਨਿਸ਼ਾਨ 'ਤੇ ਇਹਨਾਂ ਲੱਗੇ ਪਏ। ਕਿਹਦਾ ਫੋਨ ਆਇਆ ਉਹਨਾਂ ਦਾ? ਕੋਈ ਨਵਾਂ ਸੱਤੇ ਕਹਿੰਦਾ, ਛੱਤਾਂ ਮੰਡੇਰੇ ਤੋਂ ਬੋਲਣ ਡਿਆ, ਅਤੇ ਲੰਡਾ ਮੇਰਾ ਭਰਾ ਵਾ। ਕਿੰਨੀ ਮੰਗ ਕੀਤੀ ਦੀ? 50 ਲੱਖ ਰੁਪਈਆ ਕਹਿੰਦਾ ਦੇ। ਹੋਰ ਕੀ ਕਿਹਾ? ਨਾਲ ਧਮਕੀ ਦਿੱਤੀ ਕੋਈ? ਧਮਕੀ, ਗਾਲਾਂ ਗੁਲਾਂ ਕੱਢਦਾ ਰਿਹਾ, ਬਹੁਤ ਗੰਦੀਆਂ ਮੰਦੀਆਂ ਗਾਲਾਂ ਕੱਢਦਾ ਰਿਹਾ। ਕੋਈ ਨੁਕਸਾਨ ਤਾਂ ਨਹੀਂ ਹੋਇਆ? ਦੁਕਾਨ ਦਾ ਨੁਕਸਾਨ ਉਹ ਸ਼ੀਸ਼ੇ ਦਾ ਹੋਇਆ ਵਾ, ਜਿਹੜਾ ਹੋਇਆ ਟੁੱਟ ਭੱਜੀ ਹੋਈ ਆ, ਹੋਰ ਕੋਈ ਨੁਕਸਾਨ ਨਹੀਂ ਹੋਇਆ। ਕਿਵੇਂ ਵੇਚਦੇ ਹੋ ਵਪਾਰੀਆਂ ਨੂੰ ਜਿੱਦਾਂ ਧਮਕੀ ਆ ਰਹੀਆਂ ਵਾ? ਹਾਂ, ਕੀ ਕਹਿਣਾ ਚਾਹੋਗੇ? ਜਿੱਦਾਂ ਵਪਾਰੀਆਂ ਨੂੰ ਲਗਾਤਾਰ ਧਮਕੀ ਆ ਰਹੀਆਂ ਵਾ? ਲਗਾਤਾਰ ਵਪਾਰੀਆਂ ਨੂੰ ਰੋਜ਼ ਮਹੀਨੇ ਤੱਕ 5-7 ਇਹੋ ਕੰਮ ਹੋ ਗਏ ਆ, ਅਤੇ ਕੋਈ ਸੁਣਵਾਈ ਤਾਂ ਕੋਈ ਹੈਗੀ ਨਹੀਂ। ਤਾਂ ਕੀ ਮੰਗ ਕਰਦੇ ਜੀ ਪ੍ਰਸ਼ਾਸਨ ਤੋਂ? ਕੋਈ ਸਾਥ ਦਿੱਤਾ ਜਾਵੇ ਨਾਲ ਸਾਡਾ, ਇਹਨਾਂ ਦੀ ਭਾਲ ਕੀਤੀ ਜਾਵੇ, ਇਹਨਾਂ ਨੂੰ ਅੰਦਰ ਡੱਕਿਆ ਜਾਵੇ। ਜਿਹੜੀ ਫਾਇਰਿੰਗ ਹੋਈ ਹੈ ਜੂਲਰ ਸ਼ਾਪ 'ਤੇ, ਕੀ ਮਾਮਲਾ ਹੋਇਆ? ਇਹ ਪਰਮਿੰਦਰ ਸਿੰਘ ਆ, ਇਹਨਾਂ ਦਾ ਹਰਦੀਪ ਸਿੰਘ ਦਾ ਬੇਟਾ ਪਰਮਿੰਦਰ ਸਿੰਘ, ਜਿਹੜਾ ਮਿੰਟੂ, ਇਹਨੂੰ ਕਿਤੇ ਕਾਲ ਆਈ ਸੀ ਵੀ ਸਾਨੂੰ ਕੋਈ ਰੋਟੀ ਦੀ ਆਈ। ਇਹ ਰਾਤ ਅੱਜ ਸਵੇਰੇ ਤੜਕੇ 4:40 ਦੇ ਲਾਗੇ ਜਾ ਕੇ ਇਹਦੇ ਸ਼ਟਰ 'ਤੇ, ਦੁਕਾਨ 'ਤੇ ਆਣ ਕੇ ਤਹਿਸੀਲ ਬਾਜ਼ਾਰ 'ਚ ਇਹਦੇ ਦੁਕਾਨ 'ਤੇ ਇਹਨਾਂ ਗੋਲੀ ਮਾਰੀ ਗਏ ਨੇ। ਉਹ CCTV ਕੈਮਰੇ ਦੇਖ ਰਹੇ, ਖੰਘਾ ਰਹੇ, ਅਤੇ ਡੈਮ ਵਿੱਚ ਗਏ ਆ। ਫਿਰ ਜੋ ਵੀ ਹੁੰਦੀ ਇਹਦੇ ਸਾਹਮਣੇ ਤੱਥ, ਫਿਰ ਇਹਦਾ ਮੁਕਰਮਾ ਦਰਜ ਕੀਤਾ ਜਾ ਰਿਹਾ। ਕਿੰਨੀ ਰਕਮ ਮੰਗੀ ਜੀ? ਫਿਰੌਤੀ ਕਿੰਨੀ ਮੰਗੀ? 50 ਲੱਖ ਰੁਪਈਆ ਮੰਗਦੇ ਫਿਰੌਤੀ। ਨੁਕਸਾਨ ਤਾਂ ਬਚਾਈ ਆ, ਬਸ ਉਹਦੇ ਸ਼ਟਰ 'ਚ ਮਾਰੀ, ਉਦੋਂ ਦੁਕਾਨ ਬੰਦ ਹੁੰਦੀ ਆ ਤਕਰੀਬਨ, ਅਤੇ ਉਦੋਂ ਮਾਰ ਕੇ ਗਏ। ਕਦੇ ਟਰਾਂ ਧਮਕਾਉਣ ਵਾਸਤੇ ਉਹਦੇ ਸ਼ਟਰ 'ਚ ਮਾਰ ਕੇ ਗਏ ਨੇ। ਫਿਰੌਤੀ ਨੰਬਰ ਉਹਦਾ ਨਾਂ ਨਹੀਂ ਦੱਸਿਆ, ਉਹਦੀ ਇੱਕ ਇਹਨੇ ਮੈਨੂੰ ਸਾਨੂੰ ਇੱਕ ਆਈ ਵੀ ਉਹ ਸੱਤਾ ਜਿਹੜਾ ਵਾ, ਸੱਤੇ ਨਾਂ ਦਾ ਕੋਈ ਮੰਗਦਾ ਵਾ, ਉਹ ਫਿਰੌਤੀ ਮੰਗਦਾ।